ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਆਪਣੇ YouTube ਚੈਨਲ ਵੈਦ ਕਰਚਾ ਦੇ ਉੱਪਰ ਤੁਹਾਡਾ ਸਵਾਗਤ ਹੈ। ਅਸੀਂ ਇਹ ਚੈਨਲ ਅੱਜ ਦੇ ਸਮੇਂ ਦੀ ਮਹਿੰਗਾਈ ਨੂੰ ਅਤੇ ਬਿਮਾਰੀਆਂ ਨੂੰ ਦੇਖਦੇ ਹੋਏ ਬਣਾਇਆ ਹੈ। ਇਸ ਚੈਨਲ ਦੇ ਉੱਪਰ ਤੁਹਾਨੂੰ ਬੜੇ ਹੀ ਸੌਖੇ ਤਰੀਕੇ ਦੇ ਨਾਲ ਘਰੇਲੂ ਇਲਾਜ ਕਰਨੇ ਦੱਸੇ ਜਾਣਗੇ, ਜੋ ਕਿ ਤੁਸੀਂ ਜ਼ਿਆਦਾਤਰ ਇਲਾਜ ਆਪਣੇ ਰਸੋਈ ਦੇ ਸਮਾਨ ਤੋਂ ਹੀ ਕਰ ਸਕਦੇ ਹੋ। ਇਹਨਾਂ ਸਧਾਰਨ ਜਿਹੇ ਨੁਕਤਿਆਂ ਦੇ ਨਾਲ ਆਪਾਂ ਆਪਣੇ ਬਹੁਤ ਸਾਰੇ ਪੈਸੇ ਬਚਾ ਸਕਦੇ ਹਾਂ ਅਤੇ ਸਮਾਂ ਵੀ ਬਚਾਇਆ ਜਾ ਸਕਦਾ ਹੈ। ਅਸੀਂ ਤੁਹਾਨੂੰ ਬਿਲਕੁਲ ਸਾਦੇ, ਸਧਾਰਨ ਅਤੇ ਘਰੇਲੂ ਇਲਾਜ ਦੱਸਾਂਗੇ। ਅੱਜ ਅਸੀਂ ਚਰਚਾ ਕਰਨ ਜਾ ਰਹੇ ਹਾਂ ਸੁੱਕੀ ਖੰਘ ਦੇ ਉੱਪਰ, ਜੋ ਕਿ ਮੌਸਮ ਬਦਲਣ ਦੇ ਨਾਲ ਬਹੁਤ ਹੀ ਭਿਆਨਕ ਖੰਘ ਹੁੰਦੀ ਹੈ ਕਈ ਲੋਕਾਂ ਨੂੰ। ਇਸ ਦਾ ਅਸੀਂ ਬਹੁਤ ਹੀ ਸਰਲ ਅਤੇ ਘਰੇਲੂ ਇਲਾਜ ਤੁਹਾਨੂੰ ਅੱਜ ਦੱਸਾਂਗੇ, ਜੋ ਕਿ ਤੁਹਾਡੀਆਂ ਘਰ ਦੀ ਵਿੱਚ ਰਸੋਈ ਦੀਆਂ ਚੀਜ਼ਾਂ ਦੇ ਵਿੱਚੋਂ ਹੀ ਤੁਹਾਡਾ ਇਲਾਜ ਹੋਵੇਗਾ। ਇਸ ਨੁਕਤੇ ਨੂੰ ਬਣਾਉਣ ਲਈ ਸਮਾਨ ਕੁਛ ਇਸ ਤਰ੍ਹਾਂ ਹੈ। ਤੁਸੀਂ ਲਗਭਗ 1 ਕੌਲੀ ਆਟੇ ਦੀ ਲੈਣੀ ਹੈ ਅਤੇ ਅੱਧੀ ਕੌਲੀ ਗੁੜ ਜਾਂ ਸ਼ੱਕਰ ਦੀ ਲੈਣੀ ਹੈ ਅਤੇ ਅੱਧਾ ਚਮਚ ਜਾਂ ਉਹ ਲੋੜ ਮੁਤਾਬਕ ਤੁਸੀਂ ਸੌਂਫ ਦਾ ਲੈਣਾ ਹੈ ਅਤੇ ਪਾਣੀ ਲੋੜ ਮੁਤਾਬਕ ਲੈਣਾ ਹੈ ਅਤੇ ਸਰੋਂ ਦਾ ਤੇਲ ਲੈਣਾ ਹੈ। ਅਤੇ ਜਿਹੜੀਆਂ ਇਹ ਚੀਜ਼ਾਂ ਨੇ, ਇਹ ਤੁਹਾਡੀਆਂ ਜੇਕਰ ਪਿਓਰ ਦੇਸੀ ਹੋਣ ਤਾਂ ਬਹੁਤ ਹੀ ਚੰਗਾ ਹੈ। ਸਰੋਂ ਦਾ ਤੇਲ ਜੇਕਰ ਤੁਹਾਡਾ ਘਾਣੀ ਦਾ ਕਢਾਇਆ ਹੋਵੇ ਤਾਂ ਉਸ ਦੇ ਵਰਗੀ ਕੋਈ ਰੀਸ ਨਹੀਂ। ਪਹਿਲਾਂ ਤੁਸੀਂ ਲਗਭਗ 1 ਕੌਲੀ ਆਟੇ ਦੀ, ਕਣਕ ਦੇ ਆਟੇ ਦੀ ਲੈਣੀ ਹੈ ਅਤੇ ਇਸ ਆਟੇ ਦੇ ਵਿੱਚ ਤੁਸੀਂ ਗੁੜ ਤੋਂ ਪਹਿਲਾਂ ਉਹਨੂੰ ਘੋਲ ਕੇ ਉਸਦੀ ਚਾਣੀ ਬਣਾ ਲੈਣੀ ਹੈ ਅਤੇ ਉਸ ਨੂੰ ਆਟੇ ਦੇ ਵਿੱਚ ਹੌਲੀ ਹੌਲੀ ਕਰਕੇ ਪਾਉਣਾ ਹੈ ਅਤੇ ਆਟੇ ਨੂੰ ਹਿਲਾਉਂਦੇ ਰਹਿਣਾ ਹੈ। ਅਤੇ ਇਸ ਦਾ ਤੁਸੀਂ ਇੱਕ ਮਿਸ਼ਰਣ ਬਣਾ ਲੈਣਾ ਹੈ, ਜੋ ਕਿ ਜ਼ਿਆਦਾ ਗਾੜਾ ਨਹੀਂ ਹੋਣਾ ਚਾਹੀਦਾ। ਜਿਹੜਾ ਤੁਹਾਡਾ ਮਿਸ਼ਰਣ ਹੈ ਉਹ ਲਗਭਗ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਜਿਸ ਤਰ੍ਹਾਂ ਦਾ ਤੁਹਾਨੂੰ ਫੋਟੋ ਵਿੱਚ ਦਿਖਾਇਆ ਜਾ ਰਿਹਾ ਹੈ। ਇਹ ਮਿਸ਼ਰਣ ਤੁਸੀਂ ਬਣਾਉਣ ਦੇ ਨਾਲ ਨਾਲ ਤੇਲ ਵੀ ਗਰਮ ਹੋਣਾ ਧਰ ਦੇਣਾ ਹੈ ਅਤੇ ਇਹ ਮਿਸ਼ਰਣ ਨੂੰ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਗਰਮ ਤੇਲ ਦੇ ਵਿੱਚ ਪਾਉਣਾ ਹੈ, ਜਿਸ ਦੇ ਨਾਲ ਤੁਹਾਡੇ ਬਹੁਤ ਹੀ ਵਧੀਆ ਸਵਾਦਿਸ਼ਟ ਗੁਲਗੁਲੇ ਬਣ ਕੇ ਤਿਆਰ ਹੋਣਗੇ। ਇਹ ਤੁਸੀਂ 5 ਤੋਂ 7 ਗੁਲਗੁਲੇ ਜਾਂ ਆਪਣੀ ਲੋੜ ਦੇ ਮੁਤਾਬਕ ਤੁਸੀਂ ਇਹਨਾਂ ਨੂੰ ਖਾ ਸਕਦੇ ਹੋ। ਇਹਨਾਂ ਦੇ ਨਾਲ ਤੁਹਾਡੇ ਗਲ ਦੀਆਂ ਜਿਹੜੀਆਂ ਰਗਾਂ ਖੁਸ਼ਕ ਹੋ ਜਾਂਦੀਆਂ ਹਨ, ਜਿਸ ਦੇ ਨਾਲ ਖਾਂਸੀ ਛਿੜਦੀ ਹੈ, ਉਹ ਰਗਾਂ ਠੀਕ ਹੋ ਜਾਣਗੀਆਂ ਅਤੇ ਤੁਹਾਨੂੰ ਖਾਂਸੀ ਦੇ ਵਿੱਚ ਬਹੁਤ ਹੀ ਜਲਦੀ ਆਰਾਮ ਮਿਲੇਗਾ। ਇਸ ਤੋਂ ਬਾਅਦ ਇੱਕ ਜ਼ਰੂਰੀ ਪਰਹੇਜ਼ ਹੈ। ਗੁਲਗੁਲੇ ਖਾਣ ਤੋਂ ਬਾਅਦ ਤੁਸੀਂ ਲਗਭਗ 1 ਘੰਟੇ ਤੱਕ ਪਾਣੀ ਦਾ ਸੇਵਨ ਨਹੀਂ ਕਰਨਾ ਹੈ ਅਤੇ ਨਾ ਹੀ ਕੋਈ ਠੰਡੀ ਵਸਤੂ ਦਾ ਪ੍ਰਯੋਗ ਕਰਨਾ ਹੈ। ਜੇਕਰ ਤੁਹਾਡੇ ਕੋਈ ਸਵਾਲ ਹੋਣ ਜਾਂ ਤੁਹਾਡੇ ਕੋਈ ਸੁਝਾਅ ਹੋਣ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ ਅਤੇ ਤੁਸੀਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਹੈ। ਜੇਕਰ ਤੁਹਾਨੂੰ ਚੰਗੀ ਲੱਗੇ ਤਾਂ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨਾਲ ਇਸ ਨੂੰ ਸਾਂਝਾ ਜ਼ਰੂਰ ਕਰਨਾ ਹੈ, ਤਾਂ ਜੋ ਸਾਡੀ ਹੌਸਲਾ ਅਫਜ਼ਾਈ ਹੋਵੇ ਅਤੇ ਅਸੀਂ ਤੁਹਾਡੇ ਲਈ ਵਧੀਆ, ਸਰਲ ਅਤੇ ਸੌਖੇ ਨੁਕਤੇ ਲੈ ਕੇ ਆਈਏ, ਤਾਂ ਜੋ ਤੁਹਾਡੀ ਸਿਹਤ ਨੂੰ ਚੰਗੀ ਬਣਾਇਆ ਜਾ ਸਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।